Welcome everyone to Ruby Basi's news podcast. I think we're going to be changing the name a little bit to Ruby Basi's show, to Ruby Basi's podcast. Apa shayad the news vichok kad diye does not mean कि ਆਪਾਂ news नहीं cover करनी, but we're just got something new that's going on. मैं थोड़े दिन पहले स्टोरी पा के हटी हैगियां एक somewhere in Ireland. Was it Ireland? I think it was Ireland. Ireland ਦੇ ਵਿੱਚ ਇੱਕ 7 ਸਾਲ ਦਾ ਮੁੰਡਾ ਸੀਗਾ, okay? Again, we're back at the news. 7 ਸਾਲ ਦਾ ਮੁੰਡਾ ਸੀਗਾ ਜਿਹੜਾ ਵਿਚਾਰਾ ਡੁੱਬ ਗਿਆ. Okay, and the reason I'm bringing this up now, because ਗਰਮੀ ਆ ਰਹੀਆਂ ਆ. Okay, at least in, Northern America area, ਸਾਡੇ ਇੱਧਰ warm weather ਆ ਚੱਲਿਆ ਆ. Yes, it's not going to be every day. I do understand ਕਿ ਥੋੜੇ ਦਿਨ ਵਿੱਚ ਮੀਂਹ ਵੀ ਪੈ ਜਾਂਦਾ, ਜਦ ਠੰਡ ਹੋ ਜਾਂਦੀ ਹੈ, that's everywhere, guys. But ਗਰਮੀ ਜਦੋਂ ਥੋੜਾ ਗਰਮ weather approach ਹੁੰਦਾ ਆ, ਤੁਸੀਂ notice ਕਰਨਾ ਆ ਕਿ everybody wants to run to the beach or, go where there's water or take us to the pool, ਹੈ ਨਾ? ਤੁਸੀਂ notice ਕਰੋਗੇ ਕਿ ਹਰ ਇੱਕ ਤਾਂ ਜੀ ਕਰਦਾ ਚਲੋ ਪਾਣੀ ਚਲੇ ਜਾਂਦੇ ਆ ਜਾਂ beach ਤੇ ਗੇੜਾ ਕੱਢੇ ਆਉਂਦੇ ਆ. A lot of times ਜਾਂ ocean ਤੇ, okay? Number one rule, ਭਾਈ ਜੇ ਤੁਸੀਂ ਪਹਿਲੀ ਗੱਲ ਹੈਗੀ ਆ, I feel like ਬੱਚਿਆਂ ਨੂੰ ਪਾਣੀ ਦੇ ਵਿੱਚ they should be comfortable, okay? Just like walking, and I've said this before, ਕਿ ਜਦੋਂ ਤੁਰਦੇ ਆ ਨਾ ਉੱਦਾਂ ਹੀ ਤਰਨਾ ਹੀ ਇੰਨਾ ਜ਼ਰੂਰੀ ਹੈ ਕਿ ਤਰਨਾ ਵੀ ਸਿੱਖਣਾ ਆਉਣਾ ਚਾਹੀਦਾ ਜਾਂ ਤੁਹਾਨੂੰ ਕੰਫਰਟੇਬਲ ਹੋਣਾ ਚਾਹੀਦਾ ਪਾਣੀ ਦੇ ਵਿੱਚ. ਕਿ ਆਪਾਂ ਆਈ ਥਿੰਕ ਪਿਛਲੇ ਸਾਲ ਸਟੋਰੀ ਪਾਈ ਸੀ ਕਿ ਜਿੱਥੇ ਆਸਟ੍ਰੇਲੀਆ ਦੇ ਵਿੱਚ ਇੱਕ ਬੱਚਾ ਗਿਆ ਸੀਗਾ ਪੂਲ ਦੇ, ਹੈ ਨਾ, ਵਕੇਸ਼ਨ 'ਤੇ ਗਏ ਸੀ ਫੈਮਿਲੀ. ਉਹ ਸਾਰੇ ਪੂਲ ਸਾਈਡ 'ਤੇ ਜਾ ਬੈਠੇ ਸੀਗੇ. ਬੱਚਾ ਪਤਾ ਨਹੀਂ ਡਿੱਗ ਪਿਆ ਜਾਂ ਬੱਚੇ ਨੇ ਪਾਣੀ ਛਾਲ ਮਾਰੀ. ਉਹ ਬੱਚੇ ਦੇ ਮਗਰ ਉਹਦੇ ਫਾਦਰ ਨੇ ਛਾਲ ਮਾਰੀ, ਜਿਹਨੂੰ ਤਰਨਾ ਨਹੀਂ ਆਉਂਦਾ ਸੀ, ਠੀਕ ਹੈ ਨਾ. ਉਹ ਤੋਂ ਬਾਅਦ 'ਚ ਉਹ ਬੱਚੇ ਦੇ ਦਾਦੇ ਨੇ ਪਿੱਛੇ ਛਾਲ ਮਾਰੀ ਉਹਦੇ. ਐਂਡ ਸੈਡਲੀ ਜਿਹੜਾ ਫਾਦਰ ਸੀਗਾ ਅਤੇ ਜਿਹੜਾ ਦਾਦਾ ਸੀ ਉਹ ਦੋਨੇ ਪੂਰੇ ਹੋ ਗਏ ਸੀਗੇ, ਓਕੇ? ਦੇ ਕੁਡ ਨਾਟ ਸਵਿਮ. ਮੈਨੂੰ ਸੁਣਨ ਨੂੰ ਆਇਆ ਸੀ, ਆਈ ਐਮ ਨਾਟ ਸ਼ੋਰ, ਵੀ ਹੈਵਨ ਲਾਈਕ ਫੁਲੀ ਰਿਸਰਚਸ, ਬਟ ਸੁਣਨ ਨੂੰ ਇਹ ਆਇਆ ਸੀ ਕਿ ਡਰਿੰਕਿੰਗ ਕੀਤੀ ਹੋਈ ਸੀ ਐਂਡ ਦੇ ਸ਼ੁਡ ਹੈਵ ਜੰਪਡ ਇਨਟੂ ਦ ਵਾਟਰ. ਬਟ ਆਟੋਮੈਟਿਕਲੀ ਜੇ ਤੁਸੀਂ ਦੇਖਦੇ ਹੋ ਬੱਚਾ ਤੁਹਾਡਾ ਡਿੱਗਦਾ ਹੈ ਜਾਂ ਕਿਸੇ ਪਾਸੇ ਜਾਂਦਾ, ਦੈਟਸ ਦ ਫਰਸਟ ਥਿੰਗ ਯੂ ਡੂ. A lot of poolside places, guys, ਉੱਥੇ ਇੱਕ ਰੱਸੀ ਜਿਹੀ ਬਣੀ ਹੁੰਦੀ ਹੈ, there's like float, right, ਤੁਸੀਂ ਸੱਟ ਸਕਦੇ ਹੋ ਪਾਣੀ ਦੇ ਵਿੱਚ ਜੇ ਕੋਈ ਡਿੱਗਦਾ ਹੈਗਾ to help him pull him out. But I do understand ਉਸ ਵੇਲੇ ਇਨਸਾਨ ਸੋਚਦਾ ਨਹੀਂ. So they were on a vacation somewhere too. ਜਦੋਂ ਆਪਾਂ ਕਿਤੇ ਜਾਂਦੇ ਆ, ਪੂਲ ਤੇ ਜਾਂਦੇ ਆ, ਕਿਤੇ ਵੀ ਜਾਂਦੇ ਆ, ਰਾਈਟ, ਫਲੋਟੀਜ਼ ਲੈ ਜਾਓ, ਬੜੀ ਗੱਲ ਨਾ ਜਾਓ. I mean, I understand it's easier said than done ਕਿ ਨਾ ਜਾਓ ਪੂਲ ਤੇ, but you guys have to really be careful because ਕਿੰਨੇ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਆ, especially ਜੇ ਤੁਹਾਡਾ ਕੋਈ ਕੰਟਰੋਲ ਨਹੀਂ ਹੈਗਾ ਪਾਣੀ ਦੇ ਵਿੱਚ, okay? Ocean especially, or big beaches, ਠੀਕ ਹੈ ਕਿ ਨਹੀਂ? Lakes even, ਪਤਾ ਨਹੀਂ ਲੱਗਦਾ ਹੈਗਾ. There's very deep lakes here too, right? But you got to be careful because ਇੱਕ 7 ਸਾਲ ਦੇ ਬੱਚੇ ਦੀ ਵੀ ਹੁਣ ਜਾਨ ਜਾ ਚੁੱਕੀ ਆ, ਜਿਹੜਾ ਉੱਥੇ ਆਇਰਲੈਂਡ ਦੇ ਵਿੱਚ ਸੀਗਾ. In Ireland, I should say, make it more clear. His mother's name was Andrea. ਤੇ father ਦਾ ਨਾਂ ਹੁਣ ਭੁੱਲ ਗਈ ਮੈਂ ਲਿਖਿਆ ਸੀਗਾ ਕਿਤੇ, actually when I did my thing, ਸਿੰਘ ਸੀਗਾ. His name was Alan ਸਿੰਘ ਮੁੰਡੇ ਦਾ. 7 ਸਾਲ ਦਾ ਬੱਚਾ ਪੂਰਾ ਹੋ ਗਿਆ. Second grade, they said he was in second grade. ਬੜਾ ਬ੍ਰਾਈਟ ਬੱਚਾ ਸੀ, super cute. ਬੜਾ ਮਨ ਦੁਖੀ ਹੁੰਦਾ ਦੇਖ ਕੇ ਕਿ ਭਾਈ ਦੱਸੋ ਭੋਰਕ ਬੱਚਾ, ਭੋਰਕ ਜਾਨ ਕਿੰਨੀ ਜਲਦੀ ਨਾ ਰੱਬ ਨੂੰ ਪਿਆਰੀ ਹੋਊਗੀ. Could this have been prevented? Now, ਜੇ ਆਪਾਂ ਕਹੀਏ ਕਿ ਭਾਈ parents ਦਾ ਕਸੂਰ ਸੀ, ਬਹੁਤ ਲੋਕਾਂ ਦੇ, we cannot terrorize the parents either, guys. ਇਹ ਕਦੀ ਵੀ ਕਿਸੇ ਨਾ ਕਿਤੇ ਵੀ ਹੋ ਸਕਦਾ ਆ. ਤੁਸੀਂ 24 ਘੰਟੇ ਬੱਚੇ ਦੇ ਨਾਲ ਨਹੀਂ ਰਹਿ ਸਕਦੇ. I 200% understand that. But ਗੱਲ ਇੱਥੇ ਆਉਂਦੀ ਆ, ਜੇ ਤੁਹਾਨੂੰ ਪਤਾ ਆ ਕੋਲੇ ਰਹਿਣ ਦੀ ਕੋਸ਼ਿਸ਼ ਜਿੰਨੀ ਕੁ ਆਪਾਂ ਕਰ ਸਕਦੇ ਕਰਦੇ ਹਾਂ. ਮਾੜੀ ਅੱਖ ਝਮਕਣ ਦੀ ਕਈ ਵਾਰੀ ਲੋੜ ਹੁੰਦੀ ਆ, and something like this happens. So, let's not bother them either. I'm sure ਉਹਨਾਂ ਦੇ ਅੰਦਰ ਇੰਨਾ ਵਿਚਾਰਿਆਂ ਦਾ ਗਿਲਟ ਹੋਣਾ ਕਿ ਕਰ ਸਕਦੇ ਕੁਛ, ਕੀ ਕਰ ਸਕਦੇ ਕੀ ਨਹੀਂ ਕਰ ਸਕਦੇ ਸੀਗੇ. ਉਹ ਜਦ ਤੱਕ ਐਲਨ ਸਿੰਘ ਦਾ ਹੈਲੀਕਾਪਟਰ ਆਇਆ, ਬੱਚੇ ਨੂੰ ਲੈ ਕੇ ਵੀ ਗਏ, already he was gone. I just really heartbreaking. But ਕਿੰਨੇ ਦੇਖੋ ਮਾੜੀ ਮੌਤ ਹੈਗੀ ਆ ਡੁੱਬ ਕੇ ਵੀ, ਠੀਕ ਹੈ ਨਾ. ਤੁਹਾਡੇ ਸਾਹ ਨਹੀਂ ਆਉਂਦਾ ਸੀ, ਡਰ ਹੁੰਦਾ, ਤੁਹਾਡੀ ਬੋਡੀ ਟਾਈਟ ਹੋ ਜਾਂਦੀ ਆ, ਤੁਹਾਡੇ ਮਸਲਸ ਟਾਈਟ ਹੋ ਜਾਂਦੇ, ਤੁਹਾਡੇ ਅੰਦਰ ਇੱਕ ਇਹੋ ਜਿਹਾ ਫੀਅਰ ਹੋ ਜਾਂਦਾ ਆ. There's like this fear you have inside of you, right? Like, oh my God, I can't breathe. Oh my God, ਮੈਨੂੰ ਤਰਨਾ ਨਹੀਂ ਆਉਂਦਾ. Oh my God, ਹੁਣ ਅਸੀਂ ਕੀ ਕਰਾਂਗੇ? ਅਤੇ ਜਦੋਂ ਬਾਡੀ ਆਪਣੀ ਟੈਂਸ ਹੋ ਜਾਂਦੀ ਆ, you guys notice ਕਿ ਜਦੋਂ ਬਾਡੀ ਟੈਂਸ ਹੁੰਦੀ ਪਾਣੀ ਦੇ ਵਿੱਚ, ਤੁਸੀਂ ਕਦੇ ਵੀ ਜਾ ਕੇ ਦੇਖ ਲਿਓ, especially try in a pool, guys, do not do this without help, first of all. ਰਾਈਟ, ਡੂੰਘੇ ਪਾਸੇ ਨਾ ਜਾਓ, 3 to 5 ਫੁੱਟ, ਤੁਸੀਂ ਜਿੱਥੇ ਕੰਫਰਟੇਬਲ ਹੈਗੇ ਹੋ ਉੱਥੇ ਤੁਸੀਂ ਦੇਖਿਓ ਕਿ ਤੁਸੀਂ ਰਿਲੈਕਸ ਜਿੰਨੀ ਬੋਡੀ ਕਰੋਗੇ, ਐਂਡ ਇਟਸ ਨਾਟ ਦੈਟ ਹਾਰਡ. ਤੁਸੀਂ ਕਿਸੇ ਨੇ ਹੈਲਪ ਮੰਗ ਲਓ ਜਾਂ ਗੋ ਟੂ ਅ ਪੂਲ ਐਂਡ ਗੈਟ ਸਮ ਟ੍ਰੇਨਿੰਗ, ਗਾਈਜ਼. ਇਹ 'ਚ ਕੋਈ ਸ਼ਰਮ ਨਹੀਂ ਹੈਗੀ. ਇਟ ਡਜ਼ਨਟ ਮੈਟਰ ਹਾਊ ਓਲਡ ਯੂ ਆਰ. ਤੁਹਾਡੀ ਜੇ ਕੋਈ ਹੈਲਪ ਕਰ ਤੁਹਾਡੇ ਸਿਰ ਪਿਛਾ ਥੱਕ, ਤੁਸੀਂ ਪਿੱਛੇ ਨੂੰ ਜਰਾ
ਟਰਾਈ ਕਰੋ ਬੈਕ ਰਿਲੈਕਸ ਕਰਕੇ ਫਲੋਟ ਕਰਨਾ ਸਿੱਖੋ ਅਤੇ ਸਿਖਾਓ। ਬਹੁਤ ਇੰਪੋਰਟੈਂਟ ਗੱਲ ਆ। ਬਟ ਤੁਸੀਂ ਕਿਤੇ ਵਾਟਰ ਰਾਈਡ 'ਤੇ ਜਾਂਦੇ ਹੋ, ਕਿਤੇ ਵੀ ਹੋਰ ਜਾਂਦੇ ਹੋ, ਉਹ 1 ਸੈਕਿੰਡ ਦੇ ਵਿੱਚ ਤੁਹਾਡੀ ਜ਼ਿੰਦਗੀ ਬਦਲ ਸਕਦੀ ਆ, ਤੁਹਾਡੀ ਵੀ ਕਿਸੇ ਹੋਰ ਦੀ ਵੀ, okay? Because a lot of times those water slides even, they're kind of the deeper end, right? You fall into the water. ਜੇ ਨੱਕ 'ਚ ਪਾਣੀ ਪੈ ਜਾਂਦਾ, ਜੇ ਬੰਦਾ ਇੱਕਦਮ ਪਾਣੀ ਅੰਦਰ ਚਲੇ ਜਾਂਦਾ ਤੁਹਾਡੇ, ਹੈ ਨਾ। ਇਨਡੋਰ ਪਾਰਕਸ ਦੀ ਭਾਵੇਂ ਤੁਸੀਂ ਗੱਲ ਕਰ ਲਓ, ਆਊਟਡੋਰ ਪਾਰਕਸ ਦੀ ਗੱਲ ਕਰ ਲਓ, ਬਟ ਇਹ ਬਹੁਤ ਜ਼ਰੂਰੀ ਆ ਕਿ ਆਪਾਂ ਨੂੰ ਬੀ ਕੰਫਰਟੇਬਲ ਅਰਾਊਂਡ ਵਾਟਰ ਅਤੇ ਤੈਰਨਾ ਸਿੱਖੋ, ਫਲੋਟ ਕਰਨਾ ਸਿੱਖੋ। You know, maybe let's say some things could be prevented, okay? I honestly feel like this could be prevented. ਜੇ ਆਪਾਂ ਥੋੜ੍ਹਾ ਜਿਹਾ ਨਾ ਥੋੜ੍ਹੇ more serious ਹੋਈਏ ਕਿ ਪਾਣੀ ਹਰ ਜਗ੍ਹਾ ਹੈਗਾ ਆ, ਠੀਕ ਹੈ ਨਾ। You can't keep a kid out of water. I get it. ਬੱਚਾ ਪਾਣੀ ਦੇਖਦਾ stand that they want to go to the water, right? I'm very strict about that. I don't care if you are a professional swimmer. ਮੈਨੂੰ always issue ਹੁੰਦੀ ਆ, you need to be where I can grab you, okay? Because ਪਾਣੀ ਦੀ ਕਿੰਨੀ strength ਹੁੰਦੀ ਹੈ ਅਤੇ ਕਿੰਨੀ ਜਲਦੀ ਤੁਹਾਨੂੰ ਖਿੱਚ ਕੇ ਲੈ ਜਾਂਦਾ ਪਾਣੀ, ਠੀਕ ਹੈ ਕਿ ਨਹੀਂ। So how sad is that when stuff like that happens and the stories that we put up online and we talk about, ਠੀਕ ਹੈ ਕਿ ਨਹੀਂ। ਥੋੜ੍ਹਾ ਬਹੁਤਾ ਪਾਣੀ ਹੁੰਦਾ ਮੈਂ ਸਮਝਦੀ ਹਾਂ, but ਜ਼ਿਆਦਾਤਰ ਪਾਣੀ ਡੂੰਘਾ ਹੁੰਦਾ ਆ। Let's also talk about boating. ਜਦੋਂ ਆਪਾਂ boating ਕਰ ਜਾਂਦੇ ਹਾਂ ਕਿਤੇ, right? What I'm seeing is, okay, it's great. I'm so glad ਕਿ ਸਾਰੇ, you know, ਨਵੀਂ generation ਜਿਹੜੀ ਆ ਰਹੀ ਹੈ, they're having fun, right? Guys, ਜੇ ਤੁਸੀਂ ਬੋਟਿੰਗ ਵੀ ਜਾਂ ਤੁਹਾਨੂੰ ਨਹੀਂ ਆਉਂਦਾ ਹੈਗਾ ਤਰਨਾ ਜਾਂ anything else, ਜੇ ਤੁਹਾਨੂੰ ਤਰਨਾ ਆਉਂਦਾ ਵੀ ਆ, ਉਹ 'ਚ ਕੋਈ ਸ਼ਰਮ ਨਹੀਂ ਹੈਗੀ ਕਿ ਤੁਸੀਂ ਲਾਈਫ ਵੈਸਟ ਪਾਈ ਹੋਈ ਆ, ਠੀਕ ਹੈ ਨਾ। It's okay. Safety first. Yeah, if you're comfortable enough, take it off later on, but ਤੁਸੀਂ ਪਾਓ, right? Zip it up, tie it up, what is it called? Like, you know, clip it. Just make sure ਕਿ ਤੁਸੀਂ ਉਹ ਵੈਸਟ ਪਾਈ ਆ। ਬੱਚੇ ਤੁਹਾਡੇ ਹੈਗੇ ਜੇ ਤੁਹਾਡੇ ਨਾਲ ਕੰਫਰਟੇਬਲ ਹੈਗੇ, ਜੇ ਕੋਈ ਬਜ਼ੁਰਗ ਨਾਲ ਤੁਹਾਡੇ ਚਲੇ, just make sure everyone is comfortable. ਦੂਜੀ ਗੱਲ, ਜੇ ਤੁਸੀਂ ਪਾਣੀ 'ਚ ਹੁੰਦੇ ਹੋ, ਬੋਟ ਵਿੱਚ ਹੁੰਦੇ ਹੋ, please guys, I do know it gets all exciting and stuff, right? ਪੀ ਕੇ ਚੱਲ, ਇੱਥੇ ਕਿਹੜਾ ਗੱਡੀਆਂ ਚੱਲਦੀਆਂ ਆ, ਆਪਾਂ ਪਾਣੀ 'ਚ ਹੀ ਆ। But impaired driving doesn't matter if it's in the water, if it's on, you know, the road. Be careful, guys, because ਤੁਸੀਂ ਕਦੀ ਆਪਦੀ ਜਾਨ ਨਹੀਂ, ਹੋਰ ਵੀ ਬਹੁਤ ਜਾਨਾਂ ਹੈਗੀਆਂ ਤੁਹਾਡੇ ਨਾਲ ਜਿਹੜੀਆਂ ਹੈਗੀਆਂ। I love going to our Lake Chelan area. It's one of the deepest lakes, right? I think the second deepest in the U.S. versus Tahoe. Love it. It's beautiful. It's open. It's scenic, right? But again, I like to sometimes do pontoon boats. Sometimes I like to do the speed boats, right? Love them, but not everybody's comfortable in a speedboat, and that is okay. ਆਪਾਂ ਨੂੰ ਕਹਿਣਾ ਕਿ ਕੋਈ ਗੱਲ ਨਹੀਂ ਜੇ ਤੁਸੀਂ ਸਪੀਡ ਬੋਟ 'ਚ ਨਹੀਂ ਬਣਾ, ਇਟਸ ਓਕੇ, ਤੁਸੀਂ ਪਹਿਲਾਂ ਹੀ ਦੱਸ ਦਿਓ ਨਾ। ਇੱਦਾਂ ਤੁਸੀਂ ਮਿਡਵੇ ਤੁਸੀਂ ਤੁਰੇ ਜਾਂਦੇ ਹੋ, like, oh, you know, we're scared. Okay, well, that's okay to be scared, guys. It's okay. But what I want to say is that if there's an issue, please ਉਹ issue ਦੇ ਬਾਰੇ ਗੱਲ ਕਰੋ। ਦਬਾ ਕੇ ਨਾ ਰੱਖੋ, ਪਾਣੀ ਆ, ਹਵਾ ਆ, ਕਿਤੇ ਵੀ ਤੁਸੀਂ ਹੈਗੇ ਹੋ, ਜਾਂ ਤੁਸੀਂ ਗੱਲਾਂ ਦੇ ਬਾਰੇ ਗੱਲ ਨਹੀਂ ਕਰ ਰਹੇ, that becomes an issue, people. So again, ਗਰਮੀਆਂ ਜਿਹੜੇ ਹੁਣ are approaching, warmer weather, ਜਾਂ ਕੋਈ ਟਰੈਵਲ ਕਰਦਾ ਆ, ਕਿਤੇ ਵੀ ਜਾਂਦੇ ਹੋ, ਠੀਕ ਆ ਕਿ ਨਹੀਂ। ਇਹ ਤਰਨਾ ਆਉਂਦਾ ਨਹੀਂ ਆਉਂਦਾ, ਠੀਕ ਆ, ਪੈਰ ਗਿੱਲੇ ਕਰ ਲਓ, ਲੱਤਾਂ ਗਿੱਲੇ ਕਰ ਲਓ, and come back out of the water, right? Just when you're feeling safe. but ਜਿਹੜੇ ਬੱਚੇ ਹੁੰਦੇ ਨਾ, ਜੇ ਤੁਸੀਂ ਆਪ ਨਰਵਸ ਹੈਗੇ ਹੋ, ਤੁਸੀਂ ਆਪ ਡਰਦੇ ਹੋ, ਅਤੇ ਉੱਧਰ ਬੱਚਾ ਚਲੇ ਜਾਏ, ਤੁਸੀਂ ਬੱਚੇ ਨੂੰ ਕਿਵੇਂ, ਕਈ ਵਾਰੀ ਜਾਨ ਇੱਕ ਤੋਂ ਵੱਧ ਚਲੀ ਜਾਂਦੀਆਂ ਨੇ। I'm not trying to be negative. I can understand summer's around the corner, or it's, you know, pretty much almost here now. ਇਹ ਨਹੀਂ ਮੈਂ ਕਹਿੰਦੀ ਕਿ ਤੁਸੀਂ ਜਮੇ ਹੀ ਹਟ ਜੋ, ਦੂਰੋਂ ਦੇਖ, ਇਹ ਨਹੀਂ ਮੈਂ ਕਹਿੰਦੀ ਤੁਸੀਂ ਜਾਣਾ ਆ, put floaties on. ਆਪਣੀ ਸੇਫਟੀ ਪਹਿਲਾਂ ਰੱਖੋ, because ਹਰ ਜਗ੍ਹਾ ਦੇ ਵਿੱਚ there are not lifeguards, okay? Lifeguards ਸ਼ਾਇਦ ਉੱਥੇ ਹੋਏ ਨਾ ਹੋਏ, maybe lifeguards doing something, you don't know that, right? So ਆਪਦੀ ਸੇਫਟੀ ਆਪਦੇ ਹੱਥ 'ਚ ਰੱਖ ਕੇ ਚੱਲੋ ਕਿ ਭਾਈ ਅਸੀਂ ਜਾ ਰਹੇ ਹਾਂ, this is what we're doing. ਔਰ ਇੱਕ ਬੰਦੇ ਨੂੰ ਇੰਚਾਰਜ ਰੱਖੋ, ਠੀਕ ਹੈ ਕਿ ਨਹੀਂ, ਕਿ ਹੁਣ ਮੈਂ ਇੱਧਰ ਚੱਲਿਆ ਜਾਂ ਮੈਂ ਕੋਈ ਆਹ ਲੈਣ ਚੱਲੀ ਹਾਂ, ਰਾਈਟ? ਤੁਸੀਂ ਇੱਥੇ ਬਹਿ ਕੇ ਤੁਹਾਡੀ ਜੋਬ ਆ ਬੱਚੇ ਦੇਖਣੇ ਆ, ਐਂਡ ਸਟੇ ਵਿਦ ਦੈਮ, ਰਾਈਟ? ਬਿਕਾਜ਼ ਇਟਸ ਸੈਡ, ਇਟਸ ਨਾਟ ਜਸਟ ਆਵਰ ਕਮਿਊਨਿਟੀ, ਬਹੁਤ ਦੁਨੀਆ ਦੇ ਨਾਲ ਇੱਦਾਂ ਹੁੰਦਾ ਆ ਕਿ ਬੱਚੇ, ਰਾਈਟ, ਪਾਣੀ ਵਿੱਚ ਡੁੱਬ ਜਾਂਦੇ ਆ। ਦੂਜੀ ਗੱਲ ਮੈਂ ਕਰਨਾ ਚਾਹੁੰਦੀ ਹੈਗੀ ਆ is when you're at beaches, okay? ਫਲੋਰੀਡਾ ਦੀ ਗੱਲ 2 ਵਾਰੀ ਹੋ ਚੁੱਕੀ ਹੈ ਕਿ ਫਲੋਰੀਡਾ ਦੇ ਵਿੱਚ 2 ਬੱਚੇ ਸੀਗੇ, I think more than 2 even, ਉਹ ਨਾ ਬੈਰੀ ਕਰੀ ਗਏ, ਸੈਂਡ ਨਹੀਂ ਪਾਈ ਜਾਂਦੇ ਬੱਚੇ, ਉੱਤੇ ਸੈਂਡ ਪਾਈ ਜਾਂਦੇ, ਉਹ ਡੂੰਘਾ ਹੋ ਗਿਆ, ਰਾਈਟ? ਅਤੇ ਮੁੜ ਕੇ ਉਹ ਦੂਜਾ ਬੱਚਾ ਨਿਕਲੇ ਨਾ, ਜਦੋਂ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਉਹ ਹੋਰ ਸੈਂਡ ਉੱਤੇ ਪੈ ਗਿਆ,
ਰਾਈਟ ਸੈਂਡ ਉੱਤੇ ਪਈ ਗਿਆ ਅਤੇ ਬੱਚਾ ਹੋਰ ਡੂੰਘਾ ਆਈ ਥਿੰਕ ਇੱਕ ਤਾਂ ਮੌਤ ਹੋ ਗਈ ਸੀਗੀ ਦੂਜਾ ਬੱਚਾ ਪਤਾ ਨਹੀਂ ਕਿਵੇਂ ਕੱਢਿਆ ਸੀ ਇਹਨਾਂ ਨੇ ਇਟਸ ਹੈਪਨ ਮੈਨੀ ਟਾਈਮਸ ਉਹ ਜਿਹੜਾ ਸੈਂਡ ਹੁੰਦਾ ਉਹ ਜਿੰਨੀ ਕੋਸ਼ਿਸ਼ ਕਰਦੇ ਓਨੇ ਹੀ ਬੱਚਾ ਜਦ ਬੰਦਾ ਡੂੰਘਾ ਚਾਹੀ ਜਾਂਦਾ you got to be very careful I think ਕਿੰਨੇ ਫੁੱਟ ਤੋਂ ਬਾਅਦ ਹੈਗਾ I'll have to search it and tell you guys again ਉਹ ਤੋਂ ਬਾਅਦ ਜਿਹੜਾ ਸੈਂਡ ਤੁਹਾਨੂੰ ਖਿੱਚਣਾ ਪੈਂਦਾ ਹੈਗਾ because that's just what happens right you know a little bit sand na bacha kheda that's different but when you're going like 4 feet you know or so that's going to be a problem guys so research it by you know do whatever but be careful because baad vich kinne log lage hoye si help kan and that became such an issue so that's important to also keep an eye out you know I just think it comes down to common sense guys ke be there be attentive I do understand kay log aisa relax kan chalne well that's not going to be relaxing it's going to be a bad memory for the whole rest of your life je tusi aa vele apna tusi je nahi dekhe sambhalde right and it's good training for the kids too right so again ਤੁਸੀਂ just ਸਿੱਖ ਸਕਦੇ or go to a community pool or somewhere right and I understand it's busy and all that but you got to figure it out ਹੈ ਨਾ ਕਿਸੇ ਨਾ ਕਿਸੇ ਫਿਗਰ ਆਊਟ ਕਰਨਾ ਆ ਆਪਾਂ ਕਈ ਵਾਰ ਐਕਸਕਿਊਜ਼ਸ ਬਹੁਤ ਬਣਾ ਲੈਂਦੇ ਸਾਡੇ ਕੋਲ ਟਾਈਮ ਹੈ ਨਹੀਂਗਾ ਟਾਈਮ ਕੱਢਣਾ ਪੈਂਦਾ ਜੀ ਠੀਕ ਹੈ ਨਾ ਟਾਈਮ ਕਿਸੇ ਕੋਲ ਨਹੀਂ ਹੈਗਾ everybody is running and ਆ ਵੀ ਕਰ ਲਈ ਜ਼ਿੰਦਗੀ 'ਚ ਆ ਵੀ ਕਰ ਲਈ ਆ ਵੀ ਕਰ ਲਈ ਵੀਕਐਂਡ ਆ ਗਈ ਆ grocery shopping this that and the other and then you want to have some fun but ਉਹਦੇ ਵਿੱਚ ਨਾ ਥੋੜ੍ਹੇ ਸਕੈਜੂਲ ਦੇ ਵਿੱਚ ਆਪਾਂ ਨੂੰ ਐਡ ਕਰਨਾ ਚਾਹੀਦਾ ਆ ਕਿ yes we need to put this on our schedule ਕਿ once a week or once a month or whatever it is whatever you can do ਕਿ ਆਹ ਸਾਡਾ ਗੋਲ ਆ ਇਹ ਕਰਨਾ ਆ ਠੀਕ ਹੈ ਕਿ ਨਹੀਂ ਬਹੁਤ ਲੋਕ ਆਪਣੇ ਬਾਰ-ਬਾਰ ਇਹੀ ਗੱਲ ਆਉਂਦੀ ਹੁੰਦੀ ਆ ਕਿ ਜੀ ਕਿਸਮਤ 'ਚ ਲਿਖਿਆ ਸੀ ਇੱਦਾਂ ਇਹਨਾਂ ਨੇ ਜਾਣਾ ਕਿਸਮਤ 'ਚ ਲਿਖਿਆ ਸੀ ਡੁੱਬ ਗਏ ਆ ਓਕੇ ਠੀਕ ਆ ਆਈ ਅਗਰੀ ਚਲੋ ਲਿਖਿਆ ਸੀ ਹੈ ਨਾ ਬਟ ਐਟ ਲੀਸਟ ਲਰਨ ਅ ਨਿਊ ਸਕਿੱਲ ਰਾਈਟ ਜਿੱਦਾਂ ਹੁਣ ਉਹ ਬੱਚੇ ਦੀ ਮੈਂ ਤੁਹਾਨੂੰ ਆਸਟ੍ਰੇਲੀਆ ਗੱਲ ਕੀਤੀ ਸੀ ਕਿ ਉਹ ਬੱਚੇ ਨੇ ਛਾਲ ਪਾਣੀ 'ਚ ਮਾਰੀ ਪਿੱਛੇ ਉਹਦੇ ਫਾਦਰ ਨੇ ਮਾਰੀ ਪਿੱਛੇ ਉਹਦੇ ਦਾਦੇ ਨੇ ਛਾਲ ਮਾਰੀ ਬੱਚਾ ਬਚ ਗਿਆ ਸੀ ਪਿਓ ਅਤੇ ਦਾਦੇ ਦੋਨਾਂ ਦੀ ਮੌਤ ਹੋ ਗਈ ਸੀ ਓਕੇ ਦੇ ਵੈਂਟ ਟੂ ਅ ਹੋਟਲ ਦੇ ਵਿੱਚ ਉੱਥੇ ਪੂਲ ਸੀਗਾ you know but again could it have been prevented I think almost everything can be prevented right ਜੇ ਬੱਚੇ ਨੇ ਗਿਆ ਸੀ ਉੱਥੇ ਦੇ they could have called for help or they could have you know made sure that somebody was by the kid ਪੂਲ ਦੇ ਕੋਲ ਆਪਾਂ ਕੀ ਕਰਦੇ ਸੀਗੇ ਜੇ ਤੁਸੀਂ ਡਰਿੰਕ ਲੱਗੀ ਆਪਣੀ ਮੇਰੀ I'm sorry to say I mean ਠੀਕ ਹੈ ਹਾਂਜੀ just who's gone is gone but I have a question because that's one thing right there impairment ਹੈ ਨਾ ਦੂਜੀ ਗੱਲ ਮੈਂ ਇੱਕ ਹੋਰ ਕਹਿਣੀ ਚਾਹੁੰਦੀ ਤੀਜੀ ਗੱਲ ਕਹਿਣੀ ਚਾਹੀਦੀ ਮੈਨੂੰ ਕਿ ਜਿਹੜੇ ਪੂਲਸ ਹੁੰਦੇ ਆ ਘਰਾਂ ਦੇ ਵਿੱਚ ਓਕੇ I noticed in Texas warmer ਸਟੇਟਾਂ ਦੇ ਵਿੱਚ ਜ਼ਿਆਦਾ ਤਰ੍ਹਾਂ ਦੇ ਪੂਲ ਹੁੰਦੇ ਆ ਘਰਾਂ ਦੇ ਵਿੱਚ a lot of times they are not fenced around it ਠੀਕ ਆ ਕਿ ਨਹੀਂ ਕਈਆਂ ਦੇ ਇਨਡੋਰ ਘਰੇ ਵੀ ਹੁੰਦੇ ਹੈਗੇ ਆ ਉਹ ਪੂਲ ਦੇ ਫੈਂਸਿੰਗ ਲੱਗੀ ਹੁੰਦੀ you know let me tell you guys my personal experience okay when we were in Texas every house that you know almost gosh I think every other house if not every house had a pool ਮੇਰੀ issue ਉੱਥੇ ਹੋ ਰਹੀ ਆ my little one he was not 3 then ਉਹਨੂੰ ਆ ਸੀ ਭੱਜ ਕੇ he wants to go to the pool and ਦੇਖਣ ਨੂੰ pool ਨੇ ਡੂੰਘੇ ਨਹੀਂ ਲੱਗਦੇ they're like oh little pool no you walk closer you're like oh my god these are some deep pools okay so ਕਿਤੇ ਵੀ ਜਾਂਦੇ ਹੋ ਕਿਸੇ ਘਰੇ ਜਾਂਦੇ ਹੋ it's great exciting you're gonna have to keep an eye on that little one guys because ਉਹ pool ਦੇ ਵੱਲ ਬੱਚੇ ਭੱਜਦੇ ਆ ਉਹਨਾਂ ਨੇ ਖਿੱਚ ooh water splash right have fun but you know becomes bigger issues you know pretty quickly so ਕਿਸੇ ਰਿਸ਼ਤੇ ਚੱਲਣੇ ਹੋ same thing right it's just not pools many other things ਤੁਸੀਂ cautious ਹੋ ਸਕਦੇ ਹੋ but you have to start that with you ਤੁਹਾਨੂੰ ਇਹ ਆਪਣੇ ਆਪ ਤੋਂ ਸ਼ੁਰੂ ਕਰਨਾ ਪੈਣਾ ਕਿ ਸਾਨੂੰ ਥੋੜ੍ਹਾ ਜਿਹਾ ਨਾ we have to be mindful we have to keep our eyes open and peeled ਕਿ ਬੱਚੇ ਕਿੱਥੇ ਆ right because ਇੱਕ ਸੈਕਿੰਡ ਲੱਗਦਾ ਆ ਬੱਚੇ ਨੂੰ ਡਿੱਗਣ ਨੂੰ ਠੀਕ ਹੈ ਜਦ ਤੱਕ ਬੰਦੇ ਨੂੰ ਪਤਾ ਲੱਗਦਾ ਆ ਜਦ ਤੱਕ ਬੰਦਾ ਦੇ grasp you know ਕਿ what just happened ਕਿ ਕੀ ਹੋ ਰਿਹਾ ਆ ਉਹ ਤਾਂ ਕਈ ਵਾਰੀ ਬਹੁਤ ਜ਼ਿਆਦਾ ਦੇਰ ਹੋ ਜਾਂਦੀ ਹੈ and it's very sad it's heartbreaking okay you know ਨਿੱਕੇ ਜਿਹੇ ਜਦੋਂ ਬੱਚੇ ਦੇਖਦੇ ਆ ਨਾ ਆਪਾਂ and seeing them in little caskets and that it just breaks my heart you know in that time I do you know expect that people do keep the privacy and you know condolences to the family but ਜਿਹੜਾ ਆਪਾਂ ਅਫਸੋਸ ਕਰਨ ਫਿਰ ਚਲੇ ਜਾਂਦੇ ਨਾ ਘਰੇ ਕਿਸੇ ਦੇ ਕਿ ਹਾਂਜੀ ਜੀ ਮਾੜਾ ਹੋਇਆ ਇਹ ਹੋਇਆ they just lost a little baby or you know whoever ਉਹਨੂੰ ਥੋੜ੍ਹਾ ਟਾਈਮ ਆਪਦੇ ਲਈ ਵੀ ਚਾਹੀਦਾ ਹੁੰਦਾ ਮੇਰੇ ਹਿਸਾਬ ਦੇ ਨਾਲ I don't know ਇੰਡੀਆ 'ਚ ਕਿਵੇਂ ਮੈਂ ਸੁਣਿਆ ਸੀ ਕਿ ਇੰਡੀਆ 'ਚ ਜਦੋਂ ਡੈਥ ਹੋਈ ਨਾਲ ਹੀ ਸਾਰੇ ਪਹੁੰਚ ਜਾਂਦੇ ਆ ਉਹ ਅਗਲੇ ਨੂੰ ਪਹਿਲਾਂ ਸਾਹ ਲੈਣ ਤਾਂ ਲੈ ਲੈਣ ਦਿਓ ਹੈ ਨਾ ਕਿ ਇਨਸਾਨ what they're dealing with ਉਹਦੇ ਬਾਅਦ ਤੁਸੀਂ ਮਿਲ ਰਹੇ ਹੋ go after the funeral
You know what I mean? And I don't know why it's a rush at funerals either, unless like you're super close. That's like my personal thing, but मैं बहुत कुछ देखती ਹੁੰਦੀ ਆ. And I'm like, okay, right? ਹਾਂਜੀ ਜਿਹਨੇ ਆਉਣਾ ਜੀ ਉਹਨੇ ਜਾਣਾ ਵੀ ਹੈਗਾ ਆ. ਮੈਂ ਇੱਕ I'm gonna try to work on something ਜਿੱਥੇ ਅਸੀਂ ਮੌਤ ਦੇ ਉੱਤੇ ਗੱਲ ਕਰਾਂਗੇ ਤੇ ਜਿਹੜੀ ਚੀਜ਼ਾਂ ਹੈਗੀਆਂ ਬਹੁਤ ਜ਼ਰੂਰੀ ਗੱਲ ਕਰਨ ਵਾਲੀਆਂ ਉਹਨਾਂ ਤੇ preparation ਤੇ ਗੱਲ ਕਰਾਂਗੇ. That'll be some different podcast, different day. That's another thing I want to do, but you got to be careful, guys, and you got to live with reality ਕਿ ਸੱਚਾਈ ਜ਼ਿੰਦਗੀ ਦੀ ਕੀ ਹੈਗੀ ਆ. ਉਹ ਸੱਚਾਈ ਤੋਂ ਆਪਾਂ ਆਪਣੀ ਚੇਂਜਸ ਆਪਾਂ ਨੂੰ ਜ਼ਿੰਦਗੀ ਉਸ ਹਿਸਾਬ ਨਾਲ ਕਰਨੀ ਪੈਣੀ ਆ. ਠੀਕ ਹੈ ਨਾ ਕਿ ਜਿਹੜਾ ਆਇਆ ਉਹਨੇ ਜਾਣਾ ਹੀ ਆ. ਕਹਿ ਕੇ ਨਹੀਂ ਗੱਲ ਬਣਦੀ ਜੇ ਅਸੀਂ ਮੌਤ ਦੀ ਗੱਲ ਨਹੀਂ ਕਰਨੀ. ਅਚਾਨਕ ਜਦੋਂ ਕਿਸੇ ਨਾਲ ਹੋ ਜਾਂਦਾ ਤਾਂ ਬੜਾ ਦੁੱਖ ਲੱਗਦਾ, ਬੜਾ ਮਨ ਖਰਾਬ ਹੁੰਦਾ ਆ. ਬਟ ਅਗੇਨ ਜਦੋਂ ਕਿ ਜਾਣਾ ਸਾਰਿਆਂ ਨੇ ਆ, ਪਰ ਥੋੜ੍ਹੀ ਪ੍ਰੈਪਰੇਸ਼ਨ ਕਈ ਵਾਰੀ ਆਪਾਂ ਸਾਰਿਆਂ ਨੂੰ ਵੀ ਕਰਨੀ ਪੈਣੀ ਹੈ ਅਤੇ ਕਰਨੀ ਚਾਹੀਦੀ ਆ. ਬਿਕਾਜ਼ ਇਹੀ ਜ਼ਿੰਦਗੀ ਆ. ਠੀਕ ਹੈ ਨਾ. ਸੈਡਲੀ ਅਤੇ ਜ਼ਿੰਦਗੀ ਬੜੀ ਜਲਦੀ ਭੱਜੀ ਜਾਂਦੀ ਆਪਣੇ ਕੋਲੋਂ ਅਤੇ ਆਪਣੇ ਹੱਥਾਂ 'ਚੋਂ ਨਿਕਲਦੀ ਜਾਂਦੀ ਲਾਈਕ ਸੈਂਡ. ਜਦੋਂ ਸੈਂਡ ਨੇ ਆਪਾਂ ਮੁੱਠੀ ਭਰਦੇ ਸੈਂਡ ਦੀ, ਉਹ ਕਿੱਦਾਂ ਉਂਗਲਾਂ ਦੇ ਵਿਚਾਲਿਆਂ 'ਚੋਂ ਦੇ ਜਸਟ ਕੀਪਸ ਫਾਲੋਇੰਗ ਡਾਊਨ ਐਂਡ ਰਾਈਟ ਇਟਸ ਸੈਡ, you know. I have actually my little story. I don't know if I want to share yet or not about, actually maybe I will share this one. Actually a few stories ਪਾਣੀ ਦੀਆਂ ਕਿ ਤੁਸੀਂ ਕੋਈ ਅਲੱਗ ਨਹੀਂ ਹੈਗੇ, ਸਾਰਿਆਂ ਨਾਲ ਹੁੰਦਾ ਆ. It happens to the best of us. So when we were little, our dad used to take us to a lot of water parks, right? We're in the East Coast here. ਅਸੀਂ ਇੱਕ water park ਤੇ ਗਏ ਤੇ my brother, it was called I think a thunder slide or something. My brother's older than me, right? And he could swim and all that, much taller than me. So ਉਹ ਚਲੇਗਾ ਪਤਾ ਨਹੀਂ ਕਿਹੜੀ ਤੇ being me, right? I'm like ਮੈਂ ਵੀ ਜਾਣਾ ਆ. And I was, okay, we're going to admit this. I was a little brat, okay? And, you know how you want to always be closer to your, brothers and sisters. Ki, haan, main bhi karna hai, main bhi bachche jana hai. And he went, and do you know, I went right after. Well, ਜਦੋਂ ਘਰ ਦੇ ਸੁਣ ਕਹਿੰਦੇ ਨਾ ਕਰੋ, ਆਪਾਂ ਨਹੀਂ ਸੁਣਦੇ ਹੁੰਦੇ ਕਈ ਵਾਰੀ, ਵੀ ਮਰਜ਼ੀ ਕਰੀ ਦੀ ਆਪਾਂ, right? So I did my ਮਰਜ਼ੀ, came down that cool slide super fast. ਤੇ ਜਦੋਂ ਪਾਣੀ ਦੇ ਵਿੱਚ it was very deep, all right? I remember I fell in and I couldn't breathe. I was maybe, how old was I then? Maybe 6 years old, 7 years old, maybe that, but I did go. And I couldn't catch my breath. So of course my brother jumps in, tries to save me. They do on the lifeguard. They came and tried to save me. Of course, we have it all on camera. Je purane hunde se apne video camera, right? Mode te rakh ke banane hunde. It's on camera. And the lifeguards, and there I am. I'm like, I'm okay. I was more embarrassed, right? Because ਮੈਨੂੰ ਪਤਾ ਸੀ ਹੁਣ ਮੈਨੂੰ ਮੇਰੇ brother ਤੋਂ ਸੁਣਨੀਆਂ ਪੈਣੀਆਂ ਆ ਕਿ see, I told you, you didn't listen. ਤੇ ਹੁਣ ਠੀਕ ਆ. You guys know how long I heard this from him? I don't even know. Every time we went to a park, anytime we went to a water park, he was there telling me about this, right? And I had on video, and my hair was a mess. And I was little, but again, guys, marji kar li diya. So it happens to the best of us, ਤਰਨਾ ਸਿੱਖਣਾ ਜਾਂ ਸਕੀਇੰਗ ਕਰਨਾ ਕੁਛ ਵੀ ਹੈਗਾ, ਆਪਾਂ ਮਾੜਾ ਜਿਹਾ ਸਿੱਖ ਲਈ ਵਧੀਆ ਰਹਿੰਦੇ. ਬਟ ਬੱਚੇ ਹੋਵੇ ਤੁਹਾਡੇ ਜੋ ਜਾਂਦੇ ਆ ਨਾ, ਮੇਕ ਸ਼ੋਰ ਕਈ ਵਾਰੀ ਅਸੀਂ ਮਰਜ਼ੀ ਕਰ ਲੈਂਦੇ and then ਬਾਅਦ ਵਿੱਚ it becomes a little bit of an issue. So yeah, guys, stay safe, everyone. Ruby Basi's, Ruby Basi's show now. Again, ਇਹਦੇ 'ਚ ਕਲਿੱਪ ਵੀ ਐਡ ਕਰਾਂਗੇ ਅਤੇ ਤੁਹਾਨੂੰ ਜਿੱਥੇ ਤੁਸੀਂ ਦੇਖਾਂਗੇ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਸਾਡੇ ਸ਼ੋਅ ਚੱਲਣਗੇ. So I'm super excited. We've linked with Vasta Punjab TV ਅਤੇ ਉੱਥੇ ਵੀ ਆਪਾਂ ਹੁਣ ਸ਼ੇਅਰ ਕਰਾਂਗੇ. ਸੋ ਬਹੁਤ ਸਾਰਾ ਪਿਆਰ. ਥੈਂਕ ਯੂ ਸੋ ਮਚ ਫॉर ਲਿਸਨਿੰਗ. ਆਪਣਾ ਟਾਈਮ ਸਪੈਂਡ ਕਰਦੇ ਹੋ ਜਿਹੜਾ, ਅਤੇ ਹੋਪਫੁਲੀ ਆਪਣੇ ਐਪੀਸੋਡ ਤੋਂ ਤੁਹਾਨੂੰ ਕੁਛ ਸਿੱਖਣ ਨੂੰ ਮਿਲਿਆ ਆ. ਸਾਰੇ ਸਟੇ ਸੇਫ. Ruby Basi from Seattle, Washington. Thank you for listening. ਫਿਰ ਗੱਲ ਕਰਦੇ ਹਾਂ. Bye-bye now.